ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਨਦੀਪ ਰਾਏ ਪਿੰਡ ਸਰੀ ਤੋਂ ਤੁਹਾਡਾ ਸਭ ਦਾ ਵੈਲਕਮ ਕਰਦੀ ਹਾਂ ਮੇਰੇ ਚੈਨਲ ਕੁਕਿੰਗ ਵਿਦ ਫਤਿਹ's ਮਮ ਤੇ। ਸੋ ਫਰੈਂਡਸ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬਹੁਤ ਹੀ ਵਧੀਆ ਰੈਸਿਪੀ ਚੌਲਾਂ ਦੀਆਂ ਪਿੰਨੀਆਂ। ਇਸ ਤਰੀਕੇ ਨਾਲ ਬਣੀਆਂ ਹੋਈਆਂ ਪਿੰਨੀਆਂ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ। ਇਹਦੇ ਵਿੱਚ ਤੁਹਾਨੂੰ ਥੋੜਾ ਜਿਹਾ ਖੋਏ ਦਾ ਟੇਸਟ ਆਊਗਾ, ਪਰ ਅਸੀਂ ਖੋਆ ਨਹੀਂ ਪਾਉਣਾ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਰੈਸਿਪੀ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਦੇਖਣਾ ਚੰਗਾ ਲੱਗਦਾ ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰੀਆਂ ਨਵੀਆਂ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਪਿੰਨੀਆਂ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਇੱਥੇ ਲੈ ਰਹੇ ਹਾਂ 1 ਕਿਲੋ ਬਾਸਮਤੀ ਚੌਲ। ਚੌਲਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਧੋ ਲਵਾਂਗੇ 4-5 ਪਾਣੀ, ਔਰ ਉਹਦੇ ਬਾਅਦ ਪਾਣੀ ਚੋਂ ਕੱਢ ਕੇ ਤੁਸੀਂ ਕਿਸੇ ਵੀ ਕਾਟਨ ਦੇ ਕੱਪੜੇ ਜਾਂ ਇਸ ਤਰੀਕੇ ਨਾਲ ਪੇਪਰ ਟਾਵਲ ਤੇ ਪਾ ਕੇ ਥੋੜੀ ਦੇਰ ਸੁਕਾ ਲਓ। ਜੇ ਤਾਂ ਤੁਹਾਡੇ ਤੇਜ਼ ਧੁੱਪ ਆ ਫਿਰ ਤੁਸੀਂ ਚੌਲਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਓ। ਇੱਥੇ ਕੈਨੇਡਾ 'ਚ ਹੁਣ ਠੰਡ ਚੱਲ ਰਹੀ ਹੈ ਤੇ ਧੁੱਪ ਵੀ ਨਹੀਂ ਨਿਕਲਦੀ। ਸੋ ਆਪਾਂ ਇਸ ਤਰੀਕੇ ਨਾਲ ਥੋੜਾ ਟਾਈਮ ਇਹਨੂੰ ਸੁਕਾ ਕੇ ਤੇ ਉਹਦੇ ਬਾਅਦ ਕੜਾਈ ਦੇ ਵਿੱਚ ਭੁੰਨਾਂਗੇ, ਉਦੋਂ ਹੀ ਨਾਲੇ ਦਾ ਮੋਇਸਚਰ ਸੁਕਾਵਾਂਗੇ। ਅਸੀਂ ਇੱਥੇ ਬਾਸਮਤੀ ਚੌਲ ਲਏ ਆ, ਤੁਸੀਂ ਉਹਦੀ ਜਗ੍ਹਾ ਤੇ ਟੋਟਾ ਚੌਲ ਜਾਂ ਕਿਸੇ ਵੀ ਤਰ੍ਹਾਂ ਦੇ ਚੌਲ ਲੈ ਸਕਦੇ ਹੋ। ਹੁਣ ਅਸੀਂ ਚੌਲਾਂ ਨੂੰ ਇਸੇ ਤਰੀਕੇ ਨਾਲ ਪੇਪਰ ਟਾਵਲ ਦੇ ਉੱਤੇ 3-4 ਘੰਟਿਆਂ ਲਈ ਪਏ ਰਹਿਣ ਦੇਵਾਂਗੇ। 4 ਘੰਟੇ ਹੋ ਚੁੱਕੇ ਆ, ਔਰ ਹੁਣ ਅਸੀਂ ਚੌਲਾਂ ਨੂੰ ਕੜਾਈ ਦੇ ਵਿੱਚ ਪਾਵਾਂਗੇ। ਚੌਲਾਂ ਦੇ ਵਿੱਚੋਂ ਜਿਹੜਾ ਐਕਸਟਰਾ ਪਾਣੀ ਸੀ ਉਹ ਸਾਰਾ ਨਿਕਲ ਚੁੱਕਿਆ, ਪਰ ਹਲੇ ਵੀ ਚੌਲ ਸਾਡੇ ਥੋੜੇ ਸਿੱਲੇ ਆ। ਅਸੀਂ 1 ਕਿਲੋ ਚੌਲ ਲਏ ਸੀ, ਪਹਿਲਾਂ ਉਹ 1 ਬਾਉਲ ਦੇ ਵਿੱਚ ਆ ਗਏ ਸੀ, ਪਰ ਹੁਣ ਇਹ 1.5 ਬਾਉਲ ਬਣ ਚੁੱਕਿਆ, ਥੋੜੇ ਜਿਹੇ ਫੁੱਲ ਗਏ ਆ ਚੌਲ। ਹੁਣ ਅਸੀਂ ਚੌਲਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਸੁਕਾਵਾਂਗੇ। ਫਲੇਮ ਨੂੰ ਅਸੀਂ ਮੀਡੀਅਮ ਟੂ ਹਾਈ ਦੇ ਵਿੱਚ ਰੱਖਿਆ ਹੋਇਆ। ਜਦੋਂ ਇਹਨਾਂ ਦੇ ਵਿੱਚ ਜ਼ਿਆਦਾ ਪਾਣੀ ਆ ਔਰ ਜਦੋਂ ਪਾਣੀ ਸੁੱਕਣ ਲੱਗ ਗਿਆ ਫਿਰ ਅਸੀਂ ਫਲੇਮ ਨੂੰ ਜਮਾਂ ਲੋ ਕਰ ਲਵਾਂਗੇ। ਹੁਣ ਤੁਹਾਨੂੰ ਸ਼ਾਇਦ ਵੀਡੀਓ 'ਚ ਦਿਖ ਰਿਹਾ ਹੋਊਗਾ ਕਿ ਜਿਹੜਾ ਪਾਣੀ ਆ ਇਹਦੇ ਵਿੱਚੋਂ ਭਾਫ਼ ਬਣ ਕੇ ਉੱਡਣਾ ਸ਼ੁਰੂ ਹੋ ਚੁੱਕਿਆ। ਬਸ ਹੁਣ ਅਸੀਂ ਇਹਨੂੰ ਇਸ ਤਰੀਕੇ ਨਾਲ ਲਗਾਤਾਰ ਹਿਲਾਉਂਦੇ ਰਵਾਂਗੇ। ਚੌਲਾਂ ਦੇ ਵਿੱਚ ਜਿਹੜਾ ਮੋਇਸਚਰ ਸੀ ਉਹ ਖਤਮ ਹੋ ਚੁੱਕਿਆ, ਪਰ ਚੌਲਾਂ ਨੂੰ ਅਸੀਂ ਹਲੇ ਹੋਰ ਭੁੰਨਾਂਗੇ, ਕਿਉਂਕਿ ਭੁੰਨਣ ਬਾਅਦ ਅਸੀਂ ਚੌਲਾਂ ਦਾ ਆਟਾ ਬਣਾਉਣਾ ਔਰ ਆਟੇ ਨੂੰ ਅਸੀਂ ਦੁਬਾਰਾ ਨਹੀਂ ਭੁੰਨਣਾਗਾ। ਔਰ ਚੌਲਾਂ ਦਾ ਆਟਾ ਅਸੀਂ ਘਰੇ ਹੀ ਪੀਸਾਂਗੇ। ਚੌਲਾਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਚੁੱਕਿਆ, ਚੌਲ ਸਾਡੇ ਭੁੱਜ ਗਏ ਆ। ਹੁਣ ਚੱਲਦੇ ਅਗਲੇ ਸਟੈਪ ਵੱਲ। ਇੱਥੇ ਅਸੀਂ ਕੋਈ ਵੀ ਕੜਾਈ ਜਾਂ ਟੋਪੀਆ ਲਵਾਂਗੇ ਤੇ ਉਹਦੇ ਵਿੱਚ ਅਸੀਂ 1 ਕਿਲੋ ਚੌਲ ਲਏ ਸੀ ਤੇ 3 ਕਿਲੋ ਦੁੱਧ ਪਾਵਾਂਗੇ। ਜਿੰਨੇ ਚੌਲ ਆ ਉਸ ਤੋਂ ਅਸੀਂ ਡਬਲ ਦੁੱਧ ਲੈਣਾ ਆ। 3 ਲੀਟਰ ਦੁੱਧ ਅਸੀਂ ਲੈ ਲਿਆ। ਇਹਨੂੰ ਹੁਣ ਅਸੀਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਇਹ ਅੱਧਾ ਨਹੀਂ ਰਹਿ ਜਾਂਦਾ, ਮਤਲਬ 1.5 ਲੀਟਰ। ਹੁਣ ਤੁਸੀਂ ਦੁੱਧ ਨੂੰ ਲਗਾਤਾਰ ਹਿਲਾਉਂਦੇ ਹੋਏ ਵੀ ਪਕਾ ਸਕਦੇ ਹੋ ਔਰ ਇਹਨੂੰ ਛੱਡ ਵੀ ਸਕਦੇ ਹੋ। ਅਗਰ ਇਹਦੇ ਉੱਪਰ ਮਲਾਈ ਆ ਜਾਵੇ ਤਾਂ ਵੀ ਕੋਈ ਨਹੀਂ। ਦੁੱਧ ਸਾਡਾ ਕੜ ਕੇ ਅੱਧਾ ਰਹਿ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਸ਼ੂਗਰ ਐਡ ਕਰਾਂਗੇ। ਸ਼ੂਗਰ ਅਸੀਂ ਓਨੀ ਪਾਉਣੀ ਹੁੰਦੀ ਹੈ ਜਿੰਨੇ ਚੌਲ ਹੋਣ, ਉਸ ਤੋਂ ਇੱਕਦਮ ਅੱਧੀ, ਮਤਲਬ 1 ਕਿਲੋ ਸਾਡੇ ਚੌਲ ਸੀ ਤੇ ਅੱਧਾ ਕਿਲੋ ਅਸੀਂ ਇਹਦੇ ਵਿੱਚ ਸ਼ੂਗਰ ਪਾਈ ਆ। ਹੁਣ ਸ਼ੂਗਰ ਨੂੰ ਪਾ ਕੇ ਫਿਰ ਅਸੀਂ ਇਹਨੂੰ 15 ਤੋਂ 20 ਮਿੰਟ ਲਈ ਪਕਾ ਲਵਾਂਗੇ। ਦੁੱਧ ਸਾਡਾ ਇੱਕ ਵਾਰੀ ਤਾਂ ਕਾਫੀ ਜ਼ਿਆਦਾ ਥਿਕ ਹੋ ਚੁੱਕਿਆ ਸੀਗਾ, ਪਰ ਹੁਣ ਜਦੋਂ ਅਸੀਂ ਸ਼ੂਗਰ ਪਾਈ ਇਹ ਪਤਲਾ ਹੋ ਗਿਆ। ਦੁੱਧ ਨੂੰ ਉਬਾਲਦੇ ਹੋਏ 20 ਮਿੰਟ ਹੋ ਚੁੱਕੇ ਆ। ਸ਼ੂਗਰ ਪਾਉਣ ਦੇ ਬਾਅਦ ਦੁੱਧ ਤਿਆਰ ਆ। ਇਹਨੂੰ ਸਾਈਡ ਤੇ ਰੱਖਦੇ ਆ ਔਰ ਇੱਕ ਵਾਰ ਫਿਰ ਤੋਂ ਕੜਾਈ ਲੈ ਕੇ ਤੇ ਇਹਦੇ ਵਿੱਚ ਅਸੀਂ ਚੌਲਾਂ ਦਾ ਆਟਾ ਜਿਹੜਾ ਬਰੀਕ ਪੀਸਿਆ ਉਹ ਲਵਾਂਗੇ। ਔਰ ਤੁਸੀਂ ਦੇਖ ਵੀ ਸਕਦੇ ਹੋ ਕਿ ਚੌਲਾਂ ਦਾ ਆਟਾ ਸਾਡਾ ਇੱਕਦਮ ਬਰੀਕ ਆ। ਹੁਣ ਅਸੀਂ ਇਹਦੇ ਵਿੱਚ ਜਿਹੜਾ ਦੁੱਧ ਗਰਮ ਕਰਕੇ ਤਿਆਰ ਕੀਤਾ ਹੋਇਆ ਉਹ ਮਿਕਸ ਕਰਾਂਗੇ। ਔਰ ਇੱਥੇ ਡਰਾਈ ਫਰੂਟ ਅਸੀਂ ਲੈ ਰਹੇ ਹਾਂ, ਕਾਜੂ, ਬਦਾਮ ਤੇ ਕਿਸ਼ਮਿਸ਼। ਡਰਾਈ ਫਰੂਟ ਤੁਸੀਂ ਆਪਦੀ ਚੋਇਸ ਤੇ ਪਾ ਸਕਦੇ ਹੋ। ਫਲੇਮ ਨੂੰ ਅਸੀਂ ਮੀਡੀਅਮ ਰੱਖਿਆ ਹੋਇਆ ਔਰ ਲਗਾਤਾਰ ਇਹਨਾਂ ਚੀਜ਼ਾਂ ਨੂੰ ਹੁਣ ਮਿਕਸ ਕਰਦੇ ਰਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ 4 ਚਮਚ ਦੇਸੀ ਘਿਓ। ਘਿਓ ਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ ਪਿੰਨੀਆਂ ਦਾ ਔਰ ਜ਼ਿਆਦੀਆਂ ਰੁੱਖੀਆਂ ਜੀਆਂ ਵੀ ਨਹੀਂ ਬਣਦੀਆਂ। ਘਿਓ ਨੂੰ ਵੀ ਅੰਦਰ ਅਸੀਂ ਮਿਕਸ ਕਰਦੇ ਰਵਾਂਗੇ ਔਰ ਹਿਲਾਉਂਦੇ ਰਵਾਂਗੇ। ਤਕਰੀਬਨ 8 ਤੋਂ 10 ਮਿੰਟ ਦੇ ਵਿੱਚ ਦੁੱਧ ਸਾਰਾ ਚੰਗੀ ਤਰ੍ਹਾਂ ਸੁੱਕ ਜਾਊਗਾ। ਵੈਸੇ ਤਾਂ ਚੌਲਾਂ ਦਾ ਆਟਾ ਬਾਜ਼ਾਰ ਤੋਂ ਵੀ ਮਿਲ ਜਾਂਦਾ, ਪਰ ਉਹਨਾਂ ਦੇ ਨਾਲ ਪਿੰਨੀਆਂ ਓਨੀਆਂ ਜ਼ਿਆਦੀਆਂ ਵਧੀਆ ਨਹੀਂ ਬਣਦੀਆਂ ਕਿਉਂਕਿ ਉਹ ਆਟਾ ਬਹੁਤ ਜ਼ਿਆਦਾ ਬਰੀਕ ਪੀਸਿਆ ਹੁੰਦਾ। ਔਰ ਜਦੋਂ ਫਿਰ ਬਿਲਕੁਲ ਬਰੀਕ ਆਟੇ ਦੇ ਵਿੱਚ ਅਸੀਂ ਦੁੱਧ ਨੂੰ ਮਿਕਸ ਕਰਨਾ ਆ ਤਾਂ ਉਹ ਇੱਕਦਮ ਪਲਾਸਟਿਕ ਜੀ ਬਣ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਕਿ ਦੁੱਧ ਸਾਡਾ ਕਾਫੀ ਜ਼ਿਆਦਾ ਸੁੱਕ ਚੁੱਕਿਆ। ਬਸ ਹੁਣ ਅਸੀਂ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਪਕਾਵਾਂਗੇ। ਇਸ ਪੁਆਇੰਟ ਤੇ ਆ ਕੇ ਫਲੇਮ ਨੂੰ ਤੁਸੀਂ ਲੋ ਕਰ ਲਿਓ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਕੱਢਦੇ ਹੋਏ ਦੁੱਧ ਦੇ ਵਿੱਚ ਮੈਂ ਇਲਾਇਚੀਆਂ ਵੀ ਐਡ ਕੀਤੀਆਂ ਸੀ। ਉਹਦੀ ਵੀਡੀਓ ਬਣਾਉਣਾ ਮੈਂ ਭੁੱਲ ਗਈ ਸੀ। ਤੁਸੀਂ ਵੀ ਇਲਾਇਚੀ ਜ਼ਰੂਰ ਪਾ ਲਿਓ। ਇਲਾਇਚੀ ਦੇ ਨਾਲ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਪਿੰਨੀਆਂ ਦਾ।
ਲਓ ਜੀ, ਪਿੰਨੀਆਂ ਲਈ ਮਿਕਸਚਰ ਸਾਡਾ ਇੱਕਦਮ ਰੈਡੀ ਆ। ਫਲੇਮ ਨੂੰ ਬੰਦ ਕਰਕੇ ਇਹਨੂੰ ਅਸੀਂ ਥੋੜਾ ਜਿਹਾ ਠੰਡਾ ਹੋਣ ਦਵਾਂਗੇ ਔਰ ਜਦੋਂ ਅਸੀਂ ਹੱਥ ਲਾ ਸਕੀਏ ਬਸ ਉਸ ਟਾਈਮ ਅਸੀਂ ਪਿੰਨੀਆਂ ਵੱਟ ਕੇ ਤਿਆਰ ਕਰ ਲਵਾਂਗੇ। ਪਿੰਨੀਆਂ ਦਾ ਸਾਈਜ਼ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਰੱਖ ਸਕਦੇ ਹੋ ਔਰ ਅਸੀਂ ਪਹਿਲੀ ਪਿੰਨੀ ਸਾਡੀ ਵੱਟ ਕੇ ਤਿਆਰ ਕਰ ਲਈ ਆ। ਸੋ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਪਿੰਨੀਆਂ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ, ਖੋਏ ਦਾ ਫਲੇਵਰ ਆਉਂਦਾ ਵਿੱਚ। ਔਰ ਕਈ ਵਾਰ ਚੌਲਾਂ ਦੀਆਂ ਪਿੰਨੀਆਂ ਬਹੁਤ ਹੀ ਜ਼ਿਆਦਾ ਸੁੱਕੀਆਂ ਜਿਹੀਆਂ ਬਣਦੀਆਂ, ਉਹ ਪ੍ਰੋਬਲਮ ਵੀ ਇਸ ਤਰੀਕੇ ਨਾਲ ਬਣੀਆਂ ਹੋਈਆਂ ਪਿੰਨੀਆਂ ਦੇ ਵਿੱਚ ਨਹੀਂ ਆਉਂਦੀ। ਸੋ ਇੱਥੇ ਹੀ ਕਰਦੇ ਹਾਂ ਅੱਜ ਦੀ ਵੀਡੀਓ ਦਾ ਐਂਡ। ਵੀਡੀਓ ਪਸੰਦ ਆਈ ਤੇ ਫੈਮਿਲੀ ਤੇ ਫਰੈਂਡਸ ਨਾਲ ਸ਼ੇਅਰ ਕਰਿਓ ਔਰ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਲਦੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਪਲੀਜ਼ ਸਤਿ ਸ਼੍ਰੀ ਅਕਾਲ। ਥੈਂਕਸ ਫॉर ਵਾਚਿੰਗ ਮਾਈ ਵੀਡੀਓਜ਼।